ਅੱਜ ਸਟਾਰਟ ਕਰਨ ਤੋਂ ਪਹਿਲਾਂ ਲੈਟਸ ਟੇਕ ਅ ਡੀਪ ਬ੍ਰੈਥ ਫॉर 4 seconds। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਟਸ ਗੁੱਡ ਟੂ ਬੀ ਬੈਕ। ਅੱਜ ਦੀ ਵੀਡੀਓ ਵਿੱਚ ਮੈਂ ਥੋੜਾ ਜਿਹਾ ਆਪਣੇ ਬਾਰੇ ਦੱਸਣਾ ਚਾਹੁੰਦਾ। ਜਿਵੇਂ ਕਿ ਮੈਂ ਆਪਣੀਆਂ ਪਿਛਲੀ ਵੀਡੀਓਜ਼ ਵਿੱਚ ਦੱਸਿਆ ਸੀ ਕਿ ਮੈਂ ਆਪਣੀ ਐਜੂਕੇਸ਼ਨ ਅਕਾਲ ਅਕੈਡਮੀਜ਼ ਵਰਗੇ ਧਾਰਮਿਕ ਸਕੂਲਾਂ ਤੋਂ ਲਈ ਹੈ, ਬਟ ਇਨ ਰਿਐਲਿਟੀ ਮੇਰਾ ਇੰਟਰਸਟ ਗੁਰਬਾਣੀ ਦੇ ਵਿੱਚ ਕੈਨੇਡਾ ਆ ਕੇ 2011-12 ਦੇ ਵਿੱਚ ਪੈਦਾ ਹੋਇਆ। ਅੱਜ ਦੀ ਵੀਡੀਓ ਮੈਡੀਟੇਸ਼ਨ ਦੇ ਉੱਤੇ ਆ, ਸੋ ਜਿਹੜਾ ਮੈਂ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਇਟ ਇਜ਼ ਰਿਲੇਟਡ ਟੂ ਦੈਟ। ਸੋ 2013 ਦੇ ਵਿੱਚ ਆਪਣੀਆਂ ਜਿਹੜੀਆਂ ਫੇਮਸ ਬਾਣੀਆਂ ਨੇ, ਜਿਵੇਂ ਸੁਖਮਨੀ ਸਾਹਿਬ, ਰਹਿਰਾਸ ਸਾਹਿਬ, ਜਪਜੀ ਸਾਹਿਬ, ਇਹਨਾਂ ਬਾਣੀਆਂ ਨੂੰ ਮੈਂ ਜਿੰਨੀ ਕਿ ਮੈਨੂੰ ਸਮਝ ਆਈ, ਇਹਨਾਂ ਬਾਣੀਆਂ ਨੂੰ ਮੈਂ ਪੜ੍ਹ ਕੇ ਸਮਝਣ ਦੀ ਕੋਸ਼ਿਸ਼ ਕੀਤੀ ਸੀ। 2013 ਵਿੱਚ ਇੱਕ ਰਾਤ ਦੀ ਗੱਲ ਹੈ, ਮੰਥ ਮੈਨੂੰ ਯਾਦ ਨਹੀਂ, ਬਟ ਰਾਤ ਨੂੰ ਆਈ ਗੈਸ 2:30 ਸਵੇਰੇ 2:30-3 ਵਜੇ ਹੋਣੇ ਨੇ। ਐਂਡ ਨੀਂਦ ਵਿੱਚ ਮੇਰੀ ਬੋਡੀ ਨੂੰ ਇੱਕਦਮ ਇਲੈਕਟ੍ਰਿਕ ਸ਼ੌਕ ਲੱਗਾ। ਮੇਰੀ ਪੂਰੀ ਬੋਡੀ ਦੇ ਵਿੱਚ ਕਰੰਟ ਪੈਦਾ ਹੋ ਗਿਆ। ਮੈਨੂੰ ਇੱਦਾਂ ਲੱਗਾ ਜਿਵੇਂ ਮੇਰਾ ਬ੍ਰੇਨ ਅੱਜ ਫਰਾਈ ਹੋ ਜਾਣਾ। ਇਹ ਜੋਲਟ ਇੰਨਾ ਇੰਟੈਂਸ ਸੀ ਕਿ ਮੈਂ ਇਹਨੂੰ ਸਹਿਨ ਨਹੀਂ ਕਰ ਪਾ ਰਿਹਾ ਅਤੇ ਮੈਂ ਚਾਹ ਕੇ ਵੀ ਇਸ ਸਟੇਟ ਵਿੱਚੋਂ ਬਾਹਰ ਨਹੀਂ ਆ ਪਾ ਰਿਹਾ ਸਾਂ। ਮੇਰੀ ਪੂਰੀ ਬੋਡੀ ਇੱਕ ਐਵੇਂ ਦੀ ਸਟੇਟ ਵਿੱਚ ਸੀ ਕਿ ਮੈਂ ਬਿਲਕੁਲ ਵੀ ਮੂਵ ਨਹੀਂ ਸੀ ਕਰ ਪਾ ਰਿਹਾ। ਮੈਂ ਬਸ ਵਾਹਿਗੁਰੂ ਵਾਹਿਗੁਰੂ ਹੀ ਕਰੀ ਜਾ ਰਿਹਾ ਸੀ, ਜਿੰਨੀ ਕਿ ਮੈਨੂੰ ਨੌਲੇਜ ਸੀ। ਅਤੇ ਇਸ ਇੰਸੀਡੈਂਟ ਤੋਂ ਬਾਅਦ ਮੈਂ ਕਾਫੀ ਡਰ ਗਿਆ। ਆਈ ਗੋਟ ਸਕੇਅਰਡ। ਐਕਚੁਅਲੀ ਬਚਪਨ ਤੋਂ ਹੀ ਮੈਨੂੰ ਹਨੇਰੀ ਰਾਤ ਤੋਂ ਬੜਾ ਡਰ ਲੱਗਦਾ ਸੀ, ਐਂਡ ਫੀਅਰ ਵਾਜ਼ ਟਰਾਈਂਗ ਟੂ ਸਨੀਕ ਬੈਕ ਇਨ ਟੂ ਮਾਈ ਲਾਈਫ। ਅਤੇ ਮੈਨੂੰ ਡਰਪੋਕਾਂ ਵਾਲੀ ਜ਼ਿੰਦਗੀ ਜੀਣਾ ਪਸੰਦ ਨਹੀਂ ਸੀ, ਸੋ ਆਈ ਕੈਪਟ ਫਾਈਟਿੰਗ ਇਟ। ਉਹਨਾਂ ਟਾਈਮਾਂ 'ਤੇ ਮੈਨੂੰ ਨੌਲੇਜ ਨਹੀਂ ਕਿ ਸਹੀ ਇਨਫੋਰਮੇਸ਼ਨ ਕਿੱਥੋਂ ਮਿਲਣੀ ਹੈ। ਇਸ ਪੁਆਇੰਟ ਤੱਕ ਮੈਨੂੰ ਮੈਡੀਟੇਸ਼ਨ ਬਾਰੇ ਕੁਛ ਨਹੀਂ ਸੀ ਪਤਾ। ਬਸ ਇੰਨੀ ਕੁ ਜਾਣਕਾਰੀ ਸੀ ਕਿ ਇੱਕ ਲੰਬੇ ਪੀਰੀਅਡ ਤੱਕ ਵਾਹਿਗੁਰੂ ਦਾ ਜਾਪ ਕਰਨਾ ਹੁੰਦਾ ਹੈ। ਇਸ ਪੁਆਇੰਟ ਤੱਕ ਮੈਨੂੰ ਕੋਈ ਚੱਕਰਿਆਂ ਦਾ ਗਿਆਨ ਨਹੀਂ ਸੀ, ਨਾ ਹੀ ਮੈਨੂੰ ਪਤਾ ਸੀ ਕਿ ਕੁੰਡਲੀਨੀ ਐਨਰਜੀ ਸ਼ਕਤੀ ਵਰਗੀ ਕੋਈ ਚੀਜ਼ ਆਪਣੀ ਸਪਾਈਨ ਦੇ ਵਿੱਚ ਬੈਠੀ ਹੈ। ਐਂਡ ਜੇ ਤੁਹਾਨੂੰ ਵੀ ਇਹਨਾਂ ਚੀਜ਼ਾਂ ਦਾ ਨਹੀਂ ਪਤਾ, ਡੋਂਟ ਵਰੀ, ਵੀ ਵਿਲ ਟਾਕ ਅਬਾਊਟ ਐਵਰੀਥਿੰਗ ਔਨ ਦਿਸ ਚੈਨਲ। ਸੋ ਮੇਰੀ ਸਟੱਡੀ ਐਂਡ ਰਿਸਰਚ ਤੋਂ ਬਾਅਦ ਅੱਜ ਮੈਨੂੰ ਪਤਾ ਲੱਗ ਗਿਆ ਹੈ ਕਿ ਉਹ ਇਲੈਕਟ੍ਰਿਕ ਸ਼ੌਕ, ਉਹ ਜੋਲਟ ਜਿਹੜਾ ਮੈਨੂੰ 2013 ਦੇ ਵਿੱਚ ਆਇਆ ਸੀ, ਇਟ ਵਾਜ਼ ਪਾਰਟ ਆਫ ਮੈਡੀਟੇਸ਼ਨ। ਮੈਂ ਸਾਰਾ ਟਾਈਮ ਵਾਹਿਗੁਰੂ ਨੂੰ ਬਲੇਮ ਕਰਦਾ ਰਿਹਾ ਕਿ ਵਾਹਿਗੁਰੂ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ, ਅਤੇ ਮੈਨੂੰ ਹੁਣ ਸਮਝ ਆਈ ਹੈ ਕਿ ਇਟ ਵਾਜ਼ ਪਾਰਟ ਆਫ ਮੈਡੀਟੇਸ਼ਨ। ਉਹ ਤਰੀਕਾ ਸੀ ਵਾਹਿਗੁਰੂ ਦਾ ਦਸਤਕ ਦੇਣ ਦਾ। ਐਂਡ ਸਾਰਿਆਂ ਨਾਲ ਇੱਦਾਂ ਨਹੀਂ ਹੁੰਦਾ, ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੈ। ਵਟ ਆਈ ਐਮ ਟਰਾਈਂਗ ਟੂ ਟੈਲ ਯੂ ਇਜ਼ ਕਿ ਮੈਂ ਜੋ ਵੀ ਇਸ ਵੀਡੀਓ ਵਿੱਚ ਦੱਸਾਂਗਾ ਇਟ ਇਜ਼ ਆਲ ਮਾਈ ਪਰਸਨਲ ਐਕਸਪੀਰੀਅੰਸ। ਮੈਨੂੰ ਕਈ ਸਾਲ ਰਿਸਰਚ ਐਂਡ ਸਟੱਡੀ ਕਰਨ ਤੋਂ ਬਾਅਦ ਇਹ ਸਭ ਪਤਾ ਲੱਗਾ, ਅਤੇ ਹੋਪਫੁਲੀ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਐਕਸਪਲੇਨ ਕਰ ਸਕਾਂਗਾ। ਯੋਗਿਕ ਸਿਸਟਮ ਵਿੱਚ ਐਵੇਂ ਮੰਨਿਆ ਜਾਂਦਾ ਹੈ ਕਿ ਜਿਹੜੇ ਬੰਦੇ ਨੇ ਮੈਡੀਟੇਸ਼ਨ ਨਹੀਂ ਕੀਤਾ ਉਹ ਬੰਦਾ ਆਪਣੀ ਲਾਈਫ ਵੇਸਟ ਕਰ ਗਿਆ। ਮੈਡੀਟੇਸ਼ਨ ਇੱਕ ਐਵੇਂ ਦੀ ਆਰਟ ਹੈ, ਇੱਕ ਐਵੇਂ ਦੀ ਕਲਾ ਹੈ ਜਿਹਦੇ ਵਿੱਚ ਜਿਹੜਾ ਬੰਦਾ ਮੈਡੀਟੇਸ਼ਨ ਕਰ ਰਿਹਾ ਹੁੰਦਾ ਹੈ ਉਹ ਆਪਣੀਆਂ ਸਾਰੀਆਂ ਥਾਟਸ, ਆਪਣੀਆਂ ਸਾਰੀਆਂ ਬਿਲੀਵਸ ਖਤਮ ਕਰ ਦਿੰਦਾ ਹੈ। ਮਤਲਬ ਉਹ ਜੋ ਵੀ ਸੋਚਦਾ ਆ ਜਾਂ ਉਹਦਾ ਨਜ਼ਰੀਆ ਕਿਸੇ ਚੀਜ਼ ਦੇ ਪ੍ਰਤੀ, ਉਹ ਬਿਲਕੁਲ ਆਪਣਾ ਓਪੀਨੀਅਨ ਮਾਰ ਦਿੰਦਾ ਹੈ ਅਤੇ ਆਪਣਾ ਧਿਆਨ ਕਿਸੇ ਇੱਕ ਚੀਜ਼ ਦੇ ਉੱਤੇ ਫੋਕਸ ਕਰਦਾ ਹੈ। ਆਪਣਾ ਧਿਆਨ ਬਿਲਕੁਲ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਲੈ ਆਉਂਦਾ ਹੈ, ਆਪਣੇ ਸਾਰੇ ਸੈਂਸਸ ਨੂੰ ਅਵੇਕ ਕਰਦਾ ਹੈ। ਮਤਲਬ ਜਿਹੜਾ ਵੀ ਪ੍ਰੈਜ਼ੈਂਟ ਮੂਮੈਂਟ ਦੇ ਵਿੱਚ ਸਾਊਂਡ ਹੈ ਉਹਨੂੰ ਸੁਣਦਾ ਹੈ, ਆਪਣੀ ਬ੍ਰੇਨ ਨੂੰ ਬਿਲਕੁਲ ਵੋਇਡ ਕਰ ਦਿੰਦਾ ਹੈ, ਖਾਲੀ, ਬਿਨਾਂ ਕਿਸੇ ਥਾਟ ਤੋਂ। ਅੱਜ ਕੱਲ੍ਹ ਵਰਲਡ ਦੇ ਵਿੱਚ ਆਹ ਡੈਫੀਨੇਸ਼ਨ ਚੱਲ ਰਹੀ ਹੈ ਮੈਡੀਟੇਸ਼ਨ ਦੀ। ਅਜੇ ਕਨਕਲੂਜਨ ਨਾ ਕੱਢਿਓ ਕਿ ਇਹ ਸਹੀ ਹੈ ਜਾਂ ਗਲਤ, ਕਿ ਇਹ ਪੋਸੀਬਲ ਹੈ ਜਾਂ ਇੰਪੋਸੀਬਲ। ਜਸਟ ਹੀਅਰ ਮੀ ਆਊਟ। ਆਪਣੇ ਜਿੰਨੇ ਵੀ ਸਕੋਲਰਸ ਨੇ ਜਾਂ ਪ੍ਰਚਾਰਕ ਨੇ, ਉਹ ਵੀ ਤਰੀਕਾ ਤੇ ਉਹੀ ਦੱਸਦੇ ਨੇ ਜੋ ਸਾਡੇ ਗੁਰੂ ਸਾਹਿਬਾਨਾਂ ਨੇ ਅਪਣਾਇਆ ਹੈ ਮੈਡੀਟੇਸ਼ਨ ਕਰਨ ਦਾ, ਸਿਮਰਨ ਕਰਨ ਦਾ।
ਆਪਣੇ ਸਾਰੇ ਗੁਰੂ ਸਾਹਿਬ ਇਹੀ ਕਹਿੰਦੇ ਨੇ ਕਿ ਆਪਣੇ ਹਰ ਇੱਕ ਸਾਹ ਤੇ ਪਰਮਾਤਮਾ ਦਾ ਨਾਮ ਜਪੋ, ਆਪਣੀ ਮਤ, ਆਪਣੀ ਕੌਨਸ਼ੀਅਸਨੈਸ ਪੂਰੀ ਇੱਕ ਇੱਕ ਪਰਮਾਤਮਾ ਦੇ ਵਿੱਚ ਜੋੜ ਦੇਵੋ। ਐਂਡ ਫਿਰ ਜਿੰਨੇ ਕੁ ਤੁਸੀਂ ਡੈਡੀਕੇਟਡ ਹੋ ਉਸ ਹਿਸਾਬ ਦੇ ਨਾਲ ਵਾਹਿਗੁਰੂ ਆਪ ਦਸਮ ਦੁਆਰ ਖੋਲ੍ਹ ਕੇ ਆਪਣੇ ਆਪ ਨੂੰ ਤੁਹਾਡੇ ਅੱਗੇ ਰਿਵੀਲ ਕਰ ਦੇਵੇਗਾ। ਗੁਰੂ ਜੀ ਦੱਸਦੇ ਨੇ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਕਿ ਆਪਣੇ ਹਰ ਇੱਕ ਸਾਹ ਤੇ ਅਸੀਂ ਵਾਹਿਗੁਰੂ ਦਾ ਨਾਮ ਜਪੀਏ। ਅੰਗ 263 ਦੇ ਵਿੱਚ ਗੁਰੂ ਅਰਜਨ ਦੇਵ ਜੀ ਦੱਸਦੇ ਨੇ, ਪ੍ਰਭ ਕੋ ਸਿਮਰੈ ਬਸੇ ਹਰ ਨੇਰੇ, ਕਿ ਵਾਹਿਗੁਰੂ ਦੇ ਨਾਮ ਤੇ ਮੈਡੀਟੇਸ਼ਨ ਕਰਨ ਵਾਲਾ ਬੰਦਾ ਐਸੇ ਬੰਦੇ ਦੇ ਰੱਬ ਨੇੜੇ ਵਸਦਾ ਹੈ। ਓਕੇ, ਨਾਓ ਹੋਲਡ ਔਨ ਟੂ ਦੈਟ ਥਾਟ। ਆਈ ਕੈਨ ਨਾਟ ਸੇ 100%, ਬਟ ਮੈਨੂੰ ਲੱਗਦਾ ਹੈ ਕਿ ਆਪਣੇ ਸਿੱਖ ਪੰਥ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਹਮੇਸ਼ਾ ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਹੈ ਮੂੰਹ ਤੋਂ ਬੋਲ ਕੇ, ਤੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਸਭ ਕਰਨ ਦੇ ਨਾਲ ਸਾਨੂੰ ਵਾਹਿਗੁਰੂ ਮਿਲ ਸਕਦਾ ਹੈ। ਗੁਰੂ ਨਾਨਕ ਦੇਵ ਜੀ ਦੇ ਇੱਥੇ ਆਉਣ ਤੋਂ ਪਹਿਲਾਂ ਵੀ ਲੋਕ ਜਪਦੇ ਸਨ, ਚੈਂਟਿੰਗ ਕਰਦੇ ਸਨ, ਮੰਤਰ ਪੜ੍ਹਦੇ ਹਨ। ਤੇ ਫਿਰ ਕੀ ਗੁਰੂ ਜੀ ਵੀ ਸਾਨੂੰ ਇਹੀ ਸੇਮ ਗੱਲ ਦੱਸਣ ਆਏ? ਨਾਮ ਤੇ ਲੋਕ ਪਹਿਲਾਂ ਵੀ ਜਪਦੇ ਸਨ, ਹਾਂ ਉਹ ਵਾਹਿਗੁਰੂ ਵਾਹਿਗੁਰੂ ਨਹੀਂ ਸਨ ਕਰਦੇ, ਬਿਕੋਜ਼ ਇਨ ਰਿਐਲਿਟੀ ਪਰਮਾਤਮਾ ਦਾ ਕੋਈ ਨਾਮ ਹੀ ਨਹੀਂ ਹੈਗਾ। ਬਸ ਉਹ ਇੱਕ ਪਰਮਾਤਮਾ ਨੂੰ ਲੈ ਕੇ ਨਾਮ ਜਪਦੇ ਸਨ, ਜੋ ਵੀ ਨਾਮ ਉਹਨਾਂ ਦੇ ਗੁਰੂ ਉਹਨਾਂ ਲੋਕਾਂ ਨੂੰ ਦਿੰਦੇ ਸਨ। ਫਿਰ ਕੁਐਸਚਨ ਇਹ ਕਿ ਗੁਰੂ ਨਾਨਕ ਦੇਵ ਜੀ ਸਾਡੇ ਗੁਰੂ ਸਾਹਿਬ ਇਸ ਦੁਨੀਆ ਤੇ ਕਿਉਂ ਆਏ? ਕਿ ਉਹ ਸੇਮ ਗੱਲ ਸਾਨੂੰ ਦੱਸਣ ਆਏ? ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਸਨ ਜਿਹੜੀਆਂ ਉਹਨਾਂ ਨੇ ਡਿਫਰੈਂਟ ਦੱਸੀਆਂ ਨੇ? ਇੱਕ ਪਾਸੇ ਅੰਗ 1375 ਦੇ ਵਿੱਚ ਕਬੀਰ ਜੀ ਦੱਸਦੇ ਨੇ ਕਿ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ। ਹੁਣ ਇੱਕ ਪਾਸੇ ਕਬੀਰ ਜੀ ਕਹਿੰਦੇ ਨੇ ਕਿ ਮੈਂ ਤੂੰ ਤੂੰ ਕਰਦਾ ਤੂੰ ਹੀ ਬਣ ਗਿਆ, ਮੈਂ ਤੂੰ ਤੂੰ ਕਰਦਾ ਵਾਹਿਗੁਰੂ ਹੀ ਬਣ ਗਿਆ ਵਾਂ, ਪਰਮਾਤਮਾ ਬਣ ਗਿਆ ਵਾਂ, ਤੂੰ ਤੂੰ ਬੋਲਦਾ, ਮੈਂ ਵੀ ਆਪ ਰੱਬ ਬਣ ਗਿਆ ਤੇ ਮੁਝ ਮੇ ਰਹਾ ਨਾ ਹੂੰ, ਤੇ ਮੇਰੇ ਅੰਦਰੋਂ ਮੈਂ ਖਤਮ ਹੋ ਗਿਆ ਵਾਂ, ਮੇਰੇ ਅੰਦਰੋਂ ਮੇਰਾ ਵਜੂਦ ਖਤਮ ਹੋ ਗਿਆ ਤੇ ਮੈਂ ਹੁਣ ਤੂੰ ਬਣ ਗਿਆ ਵਾਂ। ਮੇਰੀ ਜਿਹੜੀ ਈਗੋ ਆ ਉਹ ਖਤਮ ਹੋ ਗਈ ਹੈ ਤੇ ਮੈਂ ਹੁਣ ਤੂੰ ਬਣ ਗਿਆ ਵਾਂ, ਸਿਰਫ ਤੂੰ ਤੂੰ ਬੋਲ ਕੇ। ਬਟ ਫਿਰ ਦੂਜੇ ਪਾਸੇ ਗੁਰੂ ਅਮਰਦਾਸ ਜੀ ਅੰਗ 1420 ਵਿੱਚ ਦੱਸਦੇ ਨੇ ਕਿ ਹਰ ਹਟ ਪੀ ਤੂੰ ਤੂੰ ਕਰੇ ਬੋਲੇ ਭਲੀ ਬਾਣੀ, ਕਿ ਇਹ ਹਰ ਹਟ ਜਿਹੜੀ ਵਾਟਰ ਵੀਲ ਏ ਜਿਹੜੀ ਪਾਣੀ ਕੱਢਦੀ ਏ, ਜਦੋਂ ਇਹ ਘੁੰਮਦੀ ਏ ਪਾਣੀ 'ਚ ਵੱਜਦੀ ਏ ਤੇ ਇਹਦੇ ਵਿੱਚੋਂ ਤੂੰ ਤੂੰ ਦੀ ਆਵਾਜ਼ ਨਿਕਲਦੀ ਏ। ਸੋ ਇਹ ਹਰ ਹਟ ਵੀ ਤੂੰ ਤੂੰ ਬੋਲਦੀ ਏ, ਭਲੀ ਬਾਣੀ ਬੋਲਦੀ ਏ। ਮਤਲਬ ਹੁਣ ਹਰ ਹਟ ਵੀ ਰੱਬ ਨੂੰ ਮਿਲ ਸਕਦਾ ਹੈ। ਫਿਰ ਗੁਰੂ ਜੀ ਦੱਸਦੇ ਨੇ, ਸਾਹਿਬ ਸਦਾ ਹਦੂਰ ਹੈ ਕਿਉਂ ਉੱਚੀ ਕਰੇ ਪੁਕਾਰ, ਕਿ ਵਾਹਿਗੁਰੂ ਤੇ ਹਮੇਸ਼ਾ ਨਾਲ ਏ ਸਾਡੇ, ਤੇ ਫਿਰ ਕਿਉਂ ਉੱਚੀ ਪੁਕਾਰ ਕਰ ਰਹੇ ਹਾਂ, ਕਿਉਂ ਉੱਚੀ ਚੀਕ ਮਾਰ ਰਹੇ ਹਾਂ? ਹੁਣ ਇੱਕ ਪਾਸੇ ਤੇ ਗੁਰੂ ਜੀ ਕਹਿੰਦੇ ਨੇ ਕਿ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਨੂੰ ਯਾਦ ਕਰੋ, ਤੂੰ ਤੂੰ ਬੋਲੋ, ਕਿ ਮੈਂ ਤੂੰ ਤੂੰ ਬੋਲ ਕੇ ਤੂੰ ਹੋ ਗਿਆ। ਗੁਰੂ ਜੀ ਕਹਿੰਦੇ ਨੇ ਕਿ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਸਾਡੇ ਸਾਰੇ ਰੋਗ ਕੱਟੇ ਜਾਣਗੇ, ਸਾਡੀ ਹਉਮੈ ਈਗੋ ਕੱਟੀ ਜਾਏਗੀ ਤੇ ਸਾਨੂੰ ਪਰਮਾਤਮਾ ਮਿਲ ਜਾਏਗਾ। ਤੇ ਦੂਜੇ ਪਾਸੇ ਗੁਰੂ ਜੀ ਕਹਿੰਦੇ ਨੇ ਕਿ ਨਾਮ ਲੈਣ ਨਾਲ ਕੀ ਹੋ ਸਕਦਾ ਹੈ? ਨਾਮ ਤੇ ਹਰ ਹਟ ਵੀ ਲੈਂਦਾ ਤੂੰ ਤੂੰ ਬੋਲ ਕੇ। ਬੜੀ ਵੱਡੀ ਸੰਖਿਆ ਵਿੱਚ ਲੋਕਾਂ ਨੂੰ ਪਤਾ ਹੈ ਕਿ ਵਾਹਿਗੁਰੂ ਨਾਮ ਜਪਣ ਨਾਲ ਮਿਲਦਾ ਹੈ। ਸਾਡੇ ਗੁਰੂ ਸਾਹਿਬ ਕਹਿੰਦੇ ਨੇ ਕਿ ਨਾਮ ਜਪਣ ਨਾਲ ਸਾਨੂੰ ਸਾਰੇ ਸੁੱਖ ਮਿਲ ਸਕਦੇ ਨੇ, ਬਟ ਫਿਰ ਵੀ ਇਦਾਂ ਕਿਉਂ ਨਹੀਂ ਹੋ ਪਾ ਰਿਹਾ? ਇੱਕ ਗੱਲ ਪਤਾ ਤੁਹਾਨੂੰ, ਆਈ ਰੀਅਲੀ ਹੋਪ ਕਿ ਮੈਂ ਆਪਣੀ ਗੱਲ ਨੂੰ ਸਮਝਾ ਪਾਵਾਂ। ਆਈ ਵਿਲ ਟਰਾਈ ਮਾਈ ਬੈਸਟ। ਇੱਕ ਸਪੈਸ਼ਲ ਚਾਬੀ ਮਿਸਿੰਗ ਹੈ ਇਸ ਪਹੇਲੀ ਨੂੰ ਸੋਲਵ ਕਰਨ ਵਾਸਤੇ, ਤੇ ਇਹ ਚਾਬੀ ਸਾਡੀਆਂ ਅੱਖਾਂ ਦੇ ਅੱਗੇ ਆ, ਬਟ ਫਿਰ ਵੀ ਕਿਸੇ ਕਾਰਨ ਅਸੀਂ ਗਲਤ ਚਾਬੀ ਯੂਜ਼ ਕਰਕੇ ਇਸ ਪਹੇਲੀ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਿਮਰਨ ਕਰਨ ਦਾ ਸਹੀ ਤਰੀਕਾ, ਮੈਡੀਟੇਸ਼ਨ ਕਰਨ ਦਾ ਸਹੀ ਤਰੀਕਾ ਗੁਰਬਾਣੀ ਅਨੁਸਾਰ ਤੁਹਾਨੂੰ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਗੁਰੂ ਸਾਹਿਬਾਨਾਂ ਨੇ ਇਹ ਨਹੀਂ ਲਿਖਿਆ ਕਿ ਵਾਹਿਗੁਰੂ ਪਰਮਾਤਮਾ ਦਾ ਨਾਮ ਹੈ ਤੇ ਸਾਨੂੰ ਵਾਹਿਗੁਰੂ ਨਾਮ ਜਪਣਾ ਚਾਹੀਦਾ ਹੈ। ਹਾਂ, ਉਹਨਾਂ ਨੇ ਇਹ ਕਿਹਾ ਹੈ ਕਿ ਉਸ ਇੱਕ ਦਾ ਨਾਮ ਜਪੋ, ਬਟ ਉਹਦਾ ਨਾਮ ਵਾਹਿਗੁਰੂ ਹੈ, ਇਹ ਉਹਨਾਂ ਨੇ ਕਿਤੇ ਨਹੀਂ ਲਿਖਿਆ। ਮੈਂ ਵਾਹਿਗੁਰੂ ਦਾ ਨਾਮ ਜਪਦਾ ਤੇ ਆਈ ਹੋਪ ਇਹ ਵੀਡੀਓ ਵੇਖਣ ਤੋਂ ਬਾਅਦ ਯੂ ਵਿਲ ਹੈਵ ਬੈਟਰ ਅੰਡਰਸਟੈਂਡਿੰਗ। ਹੁਣ ਆਪਾਂ ਉਸ ਚਾਬੀ ਦੀ ਗੱਲ ਕਰਦੇ ਹਾਂ, ਉਸ ਰਾਈਟ ਇਨਫੋਰਮੇਸ਼ਨ ਦੀ ਜਿਹੜੀ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤੀ ਹੈ।
ਤੇ ਜੇ ਅਸੀਂ ਇਹ ਇਨਫੋਰਮੇਸ਼ਨ ਆਪਣੇ ਮਨ ਵਿੱਚ ਬਿਠਾ ਦਈਏ, ਆਫ ਕੋਰਸ ਰੈਪੀਟੀਸ਼ਨ ਕਰਕੇ, ਤਾਂ ਉਹ ਦਿਨ ਦੂਰ ਨਹੀਂ ਜਿੱਦਣ ਵਾਹਿਗੁਰੂ ਸਾਡੀ ਬਾਂਹ ਫੜ ਲਏਗਾ। ਸੋ ਪਲੀਜ਼ ਧਿਆਨ ਦੇ ਕੇ ਸੁਣਿਓ। ਅੰਗ 831 ਵਿੱਚ 831 ਵਿੱਚ ਗੁਰੂ ਨਾਨਕ ਦੇਵ ਜੀ ਦੱਸਦੇ ਨੇ, ਨਿਕਟ ਵਸੈ ਦੇਖੇ ਸਭ ਸੋਈ, ਕਿ ਵਾਹਿਗੁਰੂ ਸਾਡੇ ਬਹੁਤ ਨਿਕਟ ਹੈ, ਨੇੜੇ ਆ, ਸਾਡੇ ਹੱਥਾਂ ਦੇ ਵਿੱਚ ਆ, ਤੇ ਉਹ ਦੇਖੇ ਸਭ ਸੋਈ, ਤੇ ਉਹ ਸਭ ਕੁਝ ਵੇਖ ਰਿਹਾ ਹੈ। ਬਟ ਇਹ ਜਿਹੜੀ ਗੱਲ ਏ, ਗੁਰਮੁਖ ਵਿਰਲਾ ਬੂਝੈ ਕੋਈ, ਤੇ ਕੋਈ ਵਿਰਲਾ ਬੰਦਾ ਹੀ ਇਸ ਰਹੱਸ, ਇਸ ਸੀਕ੍ਰੇਟ ਨੂੰ ਸਮਝ ਸਕਦਾ ਹੈ। ਅੰਤਰ ਵਸਤ ਨਾ ਜਾਣੇ ਭੇਦ, ਕਿ ਵਸਤੂ ਅੰਦਰ ਪਈ ਏ, ਬਟ ਇਸ ਚੀਜ਼ ਦਾ ਭੇਦ ਹੈ ਨਹੀਂਗਾ, ਇਸ ਚੀਜ਼ ਦਾ ਸਾਨੂੰ ਗਿਆਨ ਹੈ ਨਹੀਂ, ਤੇ ਬੰਦੇ ਨੂੰ ਕਦੀ ਇਹ ਸੀਕ੍ਰੇਟ ਰਹੱਸ ਸਮਝ ਹੀ ਨਹੀਂ ਆਉਂਦਾ। ਅੰਤਰ ਵਸਤ ਨਾ ਜਾਣੇ ਭੇਦ, ਤੇ ਗੁਰਬਿਨ ਸੋਝੀ ਬੂਝ ਨਾ ਹੋਏ, ਤੇ ਗੁਰੂ ਤੋਂ ਬਿਨਾਂ ਕਦੀ ਇਸ ਚੀਜ਼ ਦੀ ਸੋਝੀ ਨਹੀਂ ਆ ਸਕਦੀ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਦੱਸਦੇ ਨੇ, ਭਾਈ ਗੁਰਦਾਸ ਜੀ, ਅਗਰ ਤੁਹਾਨੂੰ ਉਹਨਾਂ ਦੇ ਬਾਰੇ ਨਹੀਂ ਪਤਾ, ਭਾਈ ਗੁਰਦਾਸ ਜੀ ਸਾਡੇ ਤੀਜੇ ਗੁਰੂ ਅਮਰਦਾਸ ਜੀ ਦੇ ਭਤੀਜੇ ਸਨ। 3 ਸਾਲ ਦੀ ਉਮਰ ਵਿੱਚ ਉਹਨਾਂ ਦੇ ਮਦਰ ਦੀ ਡੈਥ ਹੋ ਗਈ, ਤੇ 12 ਸਾਲ ਦੀ ਉਮਰ ਵਿੱਚ ਉਹਨਾਂ ਦੇ ਫਾਦਰ ਦੀ। ਔਰਫਨ ਹੋਣ ਤੋਂ ਬਾਅਦ, ਅਨਾਥ ਹੋਣ ਤੋਂ ਬਾਅਦ, ਆਪਣੇ ਤੀਜੇ ਗੁਰੂ ਅਮਰਦਾਸ ਜੀ ਭਾਈ ਗੁਰਦਾਸ ਜੀ ਨੂੰ ਆਪਣੀ ਸ਼ਰਨ ਵਿੱਚ ਲੈ ਆਏ। ਭਾਈ ਗੁਰਦਾਸ ਜੀ ਨੇ ਗੁਰੂ ਅਮਰਦਾਸ ਜੀ ਤੋਂ ਬਹੁਤ ਕੁਝ ਸਿੱਖਿਆ, ਤੇ ਗੁਰੂ ਅਮਰਦਾਸ ਜੀ ਤੋਂ ਬਾਅਦ ਭਾਈ ਗੁਰਦਾਸ ਜੀ ਗੁਰੂ ਰਾਮਦਾਸ ਜੀ ਦੇ ਨਾਲ ਜੁੜ ਗਏ, ਸਾਡੇ ਚੌਥੇ ਗੁਰੂ ਜੀ ਦੇ ਨਾਲ। ਗੁਰੂ ਰਾਮਦਾਸ ਜੀ ਤੋਂ ਭਾਈ ਗੁਰਦਾਸ ਜੀ ਨੇ ਸਿੱਖੀ ਦਾ ਕਾਫੀ ਗਿਆਨ ਹਾਸਿਲ ਕੀਤਾ। ਫਿਰ ਉਸ ਤੋਂ ਬਾਅਦ ਸਾਡੇ ਪੰਜਵੇਂ ਗੁਰੂ ਅਰਜਨ ਦੇਵ ਜੀ ਦੇ ਨਾਲ ਬੜੇ ਕਲੋਜ਼ਲੀ ਹੋ ਕੇ ਭਾਈ ਗੁਰਦਾਸ ਜੀ ਨੇ ਕੰਮ ਕੀਤਾ। ਸੋ ਸਾਡੇ ਤੀਜੇ ਗੁਰੂ ਅਮਰਦਾਸ ਜੀ ਦੀਆਂ 2 ਡਾਟਰ ਸਨ, ਬੀਬੀ ਭਾਨੀ ਜੀ ਤੇ ਬੀਬੀ ਦਾਨੀ ਜੀ, ਤੇ ਇਹੀ ਗੁਰੂ ਨੇ ਜਿਨ੍ਹਾਂ ਨੇ ਭਾਈ ਗੁਰਦਾਸ ਜੀ ਨੂੰ ਆਪਣੀ ਸ਼ਰਨ ਵਿੱਚ ਲਿਆ ਸੀ। ਸੋ ਬੀਬੀ ਭਾਨੀ ਜੀ ਤੇ ਬੀਬੀ ਦਾਨੀ ਜੀ ਐਂਡ ਭਾਈ ਗੁਰਦਾਸ ਜੀ ਕਜ਼ਨ ਸਨ, ਤੇ ਬੀਬੀ ਭਾਨੀ ਜੀ ਗੁਰੂ ਅਰਜਨ ਦੇਵ ਜੀ ਦੇ ਮਦਰ ਨੇ। ਸੋ ਥੋੜੇ ਦੂਰ ਦੇ ਹੀ ਸਹੀ, ਬਟ ਗੁਰੂ ਅਰਜਨ ਦੇਵ ਜੀ ਤੇ ਭਾਈ ਗੁਰਦਾਸ ਜੀ ਮਾਮਾ ਭਾਂਜਾ ਨੇ। ਗੁਰੂ ਅਰਜਨ ਦੇਵ ਜੀ ਨੇ ਸੰਤਾਂ ਦੀਆਂ ਬਾਣੀਆਂ ਇਕੱਠੀਆਂ ਕੀਤੀਆਂ, ਤੇ ਭਾਈ ਗੁਰਦਾਸ ਜੀ ਤੋਂ ਗ੍ਰੰਥ ਵਿੱਚ ਲਿਖਾਈਆਂ, ਆਦਿ ਗ੍ਰੰਥ ਵਿੱਚ। ਸੋ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਦੱਸਦੇ ਨੇ, ਵਾਰ ਚੌਥੀ ਪੌੜੀ ਪਹਿਲੀ ਵਿੱਚ, ਕਿ ਓੰਕਾਰ ਆਕਾਰ ਕਰ ਪੌਣ ਪਾਣੀ ਬੈਸੰਤਰ ਧਾਰੇ, ਕਿ ਵਾਹਿਗੁਰੂ ਨੇ ਆਪਣਾ ਰੂਪ ਬਦਲ ਕੇ ਆਪਣੇ ਆਪ ਨੂੰ ਪਾਣੀ ਬਣਾ ਲਿਆ ਹੈ। ਉਹਨੇ ਰੂਪ ਬਦਲ ਕੇ ਆਪਣੇ ਆਪ ਨੂੰ ਹਵਾ ਬਣਾ ਲਿਆ ਹੈ। ਹੁਣ ਸਾਇੰਸ ਤੇ ਵਾਟਰ ਨੂੰ ਬਸ H2O ਮੰਨਦੀ ਹੈ, ਬਟ ਭਾਈ ਗੁਰਦਾਸ ਜੀ ਐਂਡ ਸਾਡੇ ਸਾਰੇ ਗੁਰੂ ਪਾਣੀ ਨੂੰ ਵਾਹਿਗੁਰੂ ਕਹਿੰਦੇ ਨੇ, ਕਿ ਪਾਣੀ ਵਾਹਿਗੁਰੂ ਹੈ, ਕਿ ਵਾਹਿਗੁਰੂ ਨੇ ਆਪਣਾ ਰੂਪ ਬਦਲ ਲਿਆ ਤੇ ਉਹਨੇ ਆਪਣੇ ਆਪ ਨੂੰ ਪਾਣੀ ਬਣਾ ਲਿਆ, ਆਪਣੇ ਆਪ ਨੂੰ ਹਵਾ ਬਣਾ ਲਿਆ। ਤੇ ਦੁਨੀਆ ਤੇ ਹਰ ਇੱਕ ਵਸਤੂ, ਹਰ ਇੱਕ ਚੀਜ਼ ਵਾਹਿਗੁਰੂ ਹੈ। ਮੈਂ ਵੀ ਵਾਹਿਗੁਰੂ ਹਾਂ, ਤੁਸੀਂ ਵਾਹਿਗੁਰੂ ਹੋ, ਇਹ ਲੈਪਟਾਪ ਵੀ ਵਾਹਿਗੁਰੂ ਹੈ, ਇਹ ਪੂਰਾ ਯੂਨੀਵਰਸ ਵਾਹਿਗੁਰੂ ਹੈ। ਗੁਰੂ ਜੀ ਦੱਸਦੇ ਨੇ ਕਿ ਵਾਹਿਗੁਰੂ ਇੱਕ ਬੜਾ ਮਿਸਟੀਰੀਅਸ, ਜਿਹਨੂੰ ਕਹਿੰਦੇ ਨਾ ਅਦਭੁਤ, ਬੜਾ ਅਦਭੁਤ ਖੇਡ ਰਿਹਾ ਹੈ, ਤੇ ਕਿਸੇ ਵਿਰਲੇ ਨੂੰ ਹੀ ਸਮਝ ਆ ਸਕਦੀ ਹੈ। ਫਿਰ ਅੰਗ 473 ਵਿੱਚ ਗੁਰੂ ਜੀ ਦੱਸਦੇ ਨੇ, ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਡੀ ਹੈ, ਕਿ ਹਰ ਕੋਈ ਬੰਦਾ ਆਪਣੇ ਕਰਮਾਂ ਦਾ ਹੀ ਖਾਂਦਾ ਹੈ। ਆਪਣੇ ਕਰਮਾਂ ਦੇ ਕਰਕੇ ਹੀ ਉਹਨੂੰ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ, ਆਪਣੇ ਕਰਮਾਂ ਦੇ ਕਰਕੇ ਹੀ ਉਹਨੂੰ ਨੌਲੇਜ, ਗਿਆਨ ਪ੍ਰਾਪਤ ਹੁੰਦਾ ਹੈ। ਹੁਣ ਇਹ ਵੀਡੀਓ ਲਾ ਲਓ, ਪੂਰੀ ਦੁਨੀਆ ਦੇ ਵਿੱਚ 7 ਬਿਲੀਅਨ ਲੋਕ ਨੇ, ਬਟ ਇਹ ਵੀਡੀਓ ਕਿਸੇ ਕਾਰਨ ਤੁਹਾਡੇ ਕੋਲ ਪਹੁੰਚੀ ਹੈ, ਤੇ ਇਸ ਵੀਡੀਓ ਵਿੱਚ ਬੋਲੇ ਗੁਰੂ ਜੀ ਦੇ ਸ਼ਬਦ ਤੁਹਾਡੇ ਕੰਨਾਂ ਤੱਕ ਪਹੁੰਚੇ ਨੇ। ਹੁਣ ਜੇ ਅਗਰ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੁੰਦੇ ਹੋ, ਆਈ ਕੈਨੋਟ ਸੇ 100%, ਬਟ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਮੈਂ ਤੁਹਾਨੂੰ ਦੱਸ ਸਕਦਾ ਕਿ ਮੋਸਟ ਆਫ ਯੂ ਆਰ ਗੋਨਾ ਗੈਟ ਬੋਰਡ। ਤੁਹਾਡੇ ਵਿੱਚੋਂ ਵੱਡੀ ਸੰਖਿਆ ਵਿੱਚ ਲੋਕ ਬੋਰ ਹੋ ਜਾਣਗੇ। ਹਾਂ, ਇਹ ਗੁਰੂ ਸਾਹਿਬ ਨੇ ਹੀ ਕਿਹਾ ਹੈ ਕਿ ਅਸੀਂ ਪਰਮਾਤਮਾ ਦਾ ਨਾਮ ਜਪਣਾ ਹੈ, ਪਰਮਾਤਮਾ ਨੂੰ ਯਾਦ ਕਰਨਾ ਹੈ, ਬਟ ਗੁਰੂ ਸਾਹਿਬ ਨੇ ਹੋਰ ਵੀ ਬੜਾ ਕੁਝ ਕਿਹਾ ਹੈ, ਤੇ ਜੇ ਅਸੀਂ ਉਹ ਸਾਰੀਆਂ ਗੱਲਾਂ ਮੰਨਦੇ ਹਾਂ ਤੇ ਵਾਹਿਗੁਰੂ ਦਾ ਨਾਮ ਜਪਣਾ ਕਦੀ ਬੋਰਿੰਗ ਨਹੀਂ ਲੱਗੇਗਾ। ਹੁਣ ਜਿਵੇਂ ਗੁਰੂ ਸਾਹਿਬਾਨਾਂ ਨੇ ਕਿਹਾ ਹੈ ਕਿ ਪਾਣੀ, ਹਵਾ, ਮਿੱਟੀ, ਮੈਂ, ਤੂੰ, ਤੁਸੀਂ, ਅਸੀਂ ਸਾਰੇ ਵਾਹਿਗੁਰੂ ਹਾਂ,
ਤੇ ਜੇ ਤੁਸੀਂ ਕੌਨਸ਼ੀਅਸਲੀ ਇਸ ਚੀਜ਼ ਦਾ ਧਿਆਨ ਰੱਖਦੇ ਹੋ, ਆਪਣੇ ਆਪ ਨੂੰ ਬਾਰ-ਬਾਰ ਯਾਦ ਕਰਾਉਂਦੇ ਹੋ, ਤੇ ਇਹ ਸਿਮਰਨ ਹੈ। ਇਹਨੂੰ ਹੀ ਸਿਮਰਨ ਕਰਨਾ ਕਹਿੰਦੇ ਨੇ। ਸਤਿਗੁਰ ਸ਼ਰਣੀ ਜਾਏ ਸ਼ੀਸ਼ ਨਿਵਾਈਏ, ਕਿ ਜੇ ਅਸੀਂ ਸਤਿਗੁਰ ਦੇ ਕੋਲ ਚਲੇ ਗਏ ਆ ਨਾ, ਤੇ ਹੁਣ ਫਿਰ ਆਪਣੀ ਮੱਤ ਤਿਆਗ ਦਈਏ ਤੇ ਗੁਰੂ ਦੀ ਮੱਤ ਲੈ ਲਈਏ। ਤੇ ਜੇ ਗੁਰੂ ਜੀ ਕਹਿ ਰਹੇ ਨੇ ਕਿ ਪਾਣੀ ਵਾਹਿਗੁਰੂ ਹੈ, ਤੇ ਜੇ ਤੁਸੀਂ ਸੱਚੇ ਸਿੱਖ ਹੋ ਤੇ ਇਹ ਗੱਲ ਮੰਨੋ, ਆਪਣੇ ਬ੍ਰੇਨ ਵਿੱਚ ਬਿਠਾ ਦਿਓ। ਸੱਚਾ ਸਿੱਖ ਉਹੀ ਬੰਦਾ ਹੈ ਜਿਹੜਾ ਬੰਦਾ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਅੱਗੇ ਸਰੈਂਡਰ ਕਰ ਦਿੰਦਾ ਹੈ, ਤੇ ਜਿਹਨੂੰ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਸੱਚ ਕਹਿ ਰਹੇ ਨੇ, ਤੇ ਇਹ ਗੱਲ ਜੇ ਗੁਰੂ ਸਾਹਿਬ ਨੇ ਬੋਲੀ ਹੈ ਕਿ ਪਾਣੀ ਆਪ ਵਾਹਿਗੁਰੂ ਹੈ, ਤੇ ਇਹ ਗੱਲ ਸੱਚੀ ਹੈ, ਇਹਦੇ 'ਚ ਕੋਈ ਝੂਠ ਨਹੀਂ ਹੈਗਾ। ਸੱਚਾ ਸਿੱਖ ਇਹ ਗੱਲ ਮੰਨਦਾ ਹੈ। ਹੁਣ ਹਰਹਟ ਵਾਲੇ ਤੂੰ 'ਚ ਤੇ ਕਬੀਰ ਜੀ ਵਾਲੇ ਤੂੰ 'ਚ ਬਸ ਇਹੀ ਫਰਕ ਹੈ ਕਿ ਹਰਹਟ ਬਸ ਤੂੰ ਬੋਲ ਰਿਹਾ, ਤੇ ਕਬੀਰ ਜੀ ਤੂੰ ਬੋਲ ਕੇ ਫੀਲ ਵੀ ਕਰ ਰਹੇ ਨੇ ਕਿ ਇਹ ਤੂੰ ਹੈ। ਕਬੀਰ ਜੀ ਜਦੋਂ ਪਾਣੀ ਪੀਂਦੇ ਨੇ ਤੇ ਉਹ ਪਾਣੀ ਨੂੰ ਬੋਲਦੇ ਨੇ ਕਿ ਇਹ ਤੂੰ ਹੈ। ਉਹ ਜਦੋਂ ਸਾਹ ਲੈਂਦੇ ਨੇ ਤੇ ਜਿਵੇਂ ਹੀ ਸਾਹ ਉਹਨਾਂ ਦੀ ਬੋਡੀ ਦੇ ਅੰਦਰ ਜਾਂਦਾ ਹੈ, ਉਹ ਮਹਿਸੂਸ ਕਰਦੇ ਨੇ ਕਿ ਇਹ ਤੂੰ ਹੈ। ਆਪਣੇ ਆਪ ਨੂੰ ਬਾਰ-ਬਾਰ ਕੌਨਸ਼ੀਅਸਲੀ ਯਾਦ ਕਰਾਉਂਦੇ ਨੇ, ਰੈਪੀਟੀਸ਼ਨ ਤੇ ਬਾਰ-ਬਾਰ ਯਾਦ ਕਰਾਈ ਜਾਂਦੇ ਨੇ। ਜਿੱਥੇ ਵੀ ਉਹਨਾਂ ਨੂੰ ਟਾਈਮ ਮਿਲਦਾ ਹੈ, ਜਦੋਂ ਵੀ ਉਹਨਾਂ ਨੂੰ ਚੇਤਾ ਆਉਂਦਾ ਹੈ, ਉਹ ਆਪਣੇ ਆਪ ਨੂੰ ਬਾਰ-ਬਾਰ ਰਿਮਾਈਂਡ ਕਰਾਉਂਦੇ ਨੇ ਕਿ ਇਹ ਵਾਹਿਗੁਰੂ ਆ, ਇਹ ਤੂੰ ਆ। ਜਦੋਂ ਰੋਟੀ ਖਾਂਦੇ ਨੇ, ਰੋਟੀ ਨੂੰ ਵੇਖ ਕੇ ਬੋਲਦੇ ਨੇ ਕਿ ਇਹ ਤੂੰ ਆ। ਹੁਣ ਕਬੀਰ ਜੀ ਵੀ ਕਹਿੰਦੇ ਨੇ ਕਿ ਮੈਂ ਗੁਰੂ ਤੋਂ ਬਿਨਾਂ ਕੁਛ ਨਹੀਂ ਹੈਗਾ, ਇਹ ਸਭ ਗਿਆਨ ਮੈਨੂੰ ਮੇਰੇ ਗੁਰੂ ਨੇ ਦਿੱਤਾ ਹੈ। ਤੇ ਜਿੱਦਣ ਉਹਨਾਂ ਦੇ ਗੁਰੂ ਨੇ ਦੱਸਿਆ ਹੋਣਾ ਹੈ ਕਿ ਤੁਸੀਂ ਤੂੰ ਬੋਲਣਾ ਹੈ, ਉਹਨਾਂ ਨੇ ਆਪਣਾ ਸ਼ੀਸ਼ ਨਿਵਾਇਆ ਤੇ ਗੁਰੂ ਦੀ ਗੱਲ ਮੰਨੀ ਕਿ ਜੇ ਮੇਰਾ ਗੁਰੂ ਬੋਲ ਰਿਹਾ ਹੈ ਕਿ ਹਰ ਚੀਜ਼ ਵਾਹਿਗੁਰੂ ਹੈ, ਤੇ ਮੈਂ ਆਪਣੇ ਮਨ ਨੂੰ ਬਲੀਵ ਕਰਾ ਦੇਣਾ ਹੈ ਕਿ ਹਰ ਚੀਜ਼ ਵਾਹਿਗੁਰੂ ਹੈ। ਤਾਂ ਹੀ ਗੁਰੂ ਜੀ ਹਰ ਵਾਰੀ ਹਰ ਜਗ੍ਹਾ ਬਸ ਤੂੰ ਬੋਲ ਰਹੇ ਨੇ। ਹੁਣ ਜੇ ਅਗਰ ਤੁਹਾਨੂੰ ਵੀਡੀਓ ਇੱਥੋਂ ਤੱਕ ਸਮਝ ਆ ਗਈ ਹੈ, ਆਈ ਐਮ ਸ਼ੋਰ ਕਿ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਹੈ ਕਿ ਉਹ ਚਾਬੀ ਕੀ ਹੈ। ਉਹ ਚਾਬੀ ਭਰੋਸਾ ਹੈ, ਵਿਸ਼ਵਾਸ, ਫੇਥ ਗੁਰੂ ਸਾਹਿਬ ਦੀਆਂ ਗੱਲਾਂ ਤੇ, ਕਿ ਸਾਡੇ ਗੁਰੂ ਝੂਠ ਨਹੀਂ ਬੋਲ ਰਹੇ, ਹਰ ਚੀਜ਼ ਉਹਨਾਂ ਨੇ ਵਿੱਚ ਸੱਚ ਲਿਖੀ ਹੈ। ਲਾਈਕ ਆਈ ਸੈਡ ਕਿ ਜੇ ਤੁਹਾਨੂੰ ਇੱਥੋਂ ਤੱਕ ਵੀਡੀਓ ਸਮਝ ਆ ਗਈ ਹੈ, ਆਈ ਐਮ ਵੈਰੀ ਕੌਨਫੀਡੈਂਟ ਕਿ ਤੁਹਾਨੂੰ ਇਹ ਸਮਝ ਆ ਜਾਏਗਾ ਕਿ ਮੈਡੀਟੇਸ਼ਨ ਕਿਵੇਂ ਕਰਨਾ ਹੈ। ਮੈਡੀਟੇਸ਼ਨ ਕਰਨ ਦਾ ਸਭ ਤੋਂ ਸੌਖਾ ਤਰੀਕਾ ਜੋ ਮੈਨੂੰ ਗੁਰੂ ਗ੍ਰੰਥ ਸਾਹਿਬ ਵਿੱਚੋਂ ਮਿਲਿਆ ਉਹ ਇਹ ਹੈ ਕਿ ਸਵੇਰੇ ਉੱਠਦਿਆਂ ਹੀ ਪਹਿਲੀ ਚੀਜ਼ ਜੋ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਦ ਮੋਮੈਂਟ ਵੀ ਵੇਕ ਅਪ ਵੀ ਸ਼ੁੱਡ ਸਿਟ ਔਨ ਆਵਰ ਬੈੱਡ। ਆਪਣੇ ਬੈੱਡ ਤੇ ਬੈਠ ਜਾਈਏ, ਸਿਰਫ 2 ਮਿੰਟ ਵਾਸਤੇ ਆਪਣਾ ਸਾਰਾ ਧਿਆਨ, ਆਪਣੀ ਸਾਰੀ ਮੱਤ, ਕੌਨਸ਼ੀਅਸਨੈਸ ਆਪਣੇ ਸਾਹਾਂ ਤੇ ਲੈ ਆਈਏ ਤੇ ਆਪਣੇ ਗੁਰੂ ਦੀਆਂ ਗੱਲਾਂ ਯਾਦ ਕਰੀਏ ਕਿ ਹਵਾ ਹੀ ਵਾਹਿਗੁਰੂ ਹੈ। ਤੇ ਇਹ ਫੀਲ ਕਰੋ ਕਿ ਵਾਹਿਗੁਰੂ ਨੂੰ ਤੁਸੀਂ ਇਨਹੇਲ ਕਰ ਰਹੇ ਹੋ ਤੇ ਵਾਹਿਗੁਰੂ ਨੂੰ ਹੀ ਤੁਸੀਂ ਬਾਹਰ ਕੱਢ ਰਹੇ ਹੋ। ਬੀ ਥੈਂਕਫੁਲ ਫॉर ਦਿਸ ਨਿਊ ਡੇ। ਆਪਣੇ ਮਨ ਨੂੰ ਰੋਜ਼ ਰੈਪੀਟੀਸ਼ਨ ਤੇ ਦੱਸੋ ਕਿ ਅੱਜ ਮੈਂ ਕੋਈ ਵੀ ਚਿੰਤਾ ਨਹੀਂ ਕਰਨੀ, ਕਿਉਂਕਿ ਇਹ ਵੀ ਗੁਰੂ ਦਾ ਹੁਕਮ ਹੈ ਕਿ ਅਸੀਂ ਅਚਿੰਤ ਰਹਿਣਾ ਹੈ, ਐਂਸ਼ੀਅਸ ਨਹੀਂ ਹੋਣਾ, ਕਿਸੇ ਵੀ ਚੀਜ਼ ਦੀ ਵਾਰੀ ਨਹੀਂ ਕਰਨੀ। ਆਪਣੇ ਮਨ ਨੂੰ ਕੰਟੀਨਿਊਸ ਕਮਾਂਡ ਦੇਵੋ ਕਿ ਅੱਜ ਕੋਈ ਵੀ ਚਿੰਤਾ ਨਹੀਂ ਕਰਨੀ, ਐਂਡ ਬੀ ਇਨ ਪ੍ਰੈਜ਼ੈਂਟ ਮੋਮੈਂਟ, ਕਿਉਂਕਿ ਵਾਹਿਗੁਰੂ ਪ੍ਰੈਜ਼ੈਂਟ ਮੋਮੈਂਟ ਦੇ ਵਿੱਚ ਹੀ ਹੈ, ਵਰਤਮਾਨ ਦੇ ਵਿੱਚ। ਪਾਸਟ ਬੀਤਿਆ ਕੱਲ ਤੇ ਫਿਊਚਰ ਭਵਿੱਖ ਬਸ ਸੋਚਾਂ ਨੇ ਜੋ ਸਾਡੇ ਦਿਮਾਗ ਦੇ ਵਿੱਚ ਵਸ ਰਹੀਆਂ ਨੇ। ਇਨ ਰਿਐਲਿਟੀ ਪ੍ਰੈਜ਼ੈਂਟ ਮੋਮੈਂਟ ਹੀ ਬਸ ਇੱਕ ਸੱਚ ਹੈ, ਤੇ ਅਸੀਂ ਸਾਰੇ ਪ੍ਰੈਜ਼ੈਂਟ ਮੋਮੈਂਟ ਦੇ ਹੀ ਵਿੱਚ ਨਹੀਂ ਹੈਗੇ। ਪ੍ਰੈਜ਼ੈਂਟ ਮੋਮੈਂਟ ਦੇ ਵਿੱਚ ਰਹਿ ਕੇ ਬ੍ਰਸ਼ ਯੋਰ ਟੀਥ। ਜਦੋਂ ਸਵੇਰੇ ਬ੍ਰਸ਼ ਫੜਦੇ ਹੋ, ਦੂਜੇ ਹੱਥ ਵਿੱਚ ਪੇਸਟ ਫੜਦੇ ਹੋ, ਜਸਟ ਵਾਚ ਯੋਰਸੈਲਫ। ਜਦੋਂ ਬ੍ਰਸ਼ ਕਰਨਾ ਹੈ ਤੇ ਬਸ ਬ੍ਰਸ਼ ਹੀ ਕਰਨਾ ਹੈ। ਬਾਰ-ਬਾਰ ਆਪਣੇ ਮਾਈਂਡ ਨੂੰ ਟ੍ਰੇਨ ਕਰੋ ਕਿ ਇਹ ਬ੍ਰਸ਼ ਵਾਹਿਗੁਰੂ ਹੈ, ਇਹ ਪਾਣੀ ਵਾਹਿਗੁਰੂ ਹੈ। ਤੇ ਜਿੱਥੇ ਹੀ ਤੁਹਾਡਾ ਮਨ ਤੁਹਾਨੂੰ ਕਹੇ ਕਿ ਇਹ ਸੱਚ ਨਹੀਂ ਹੈਗਾ, ਜਸਟ ਰਿਮਾਈਂਡ ਯੋਰਸੈਲਫ ਕਿ ਤੁਸੀਂ ਆਪਣੇ ਗੁਰੂ ਦੇ ਸਿੱਖ ਹੋ ਤੇ ਤੁਹਾਡੇ ਗੁਰੂ ਨੇ ਤੁਹਾਨੂੰ ਕਿਹਾ ਹੈ ਕਿ ਪਾਣੀ ਵਾਹਿਗੁਰੂ ਹੈ, ਤੇ ਤੁਸੀਂ ਆਪਣੇ ਗੁਰੂ ਦੀ ਗੱਲ ਮੰਨਦੇ ਹੋ। ਕੰਟੀਨਿਊਸਲੀ ਆਪਣੇ ਆਪ ਨੂੰ ਬੋਲੀ ਜਾਓ। ਦਿਨ ਵਿੱਚ ਕਿਤੇ ਵੀ ਟਾਈਮ ਮਿਲੇ, ਬ੍ਰਿੰਗ ਯੋਰ ਕੌਨਸ਼ੀਅਸਨੈਸ, ਆਪਣਾ ਸਾਰਾ ਫੋਕਸ ਆਪਣੀ ਬਰੀਥਿੰਗ ਉੱਤੇ ਲੈ ਕੇ ਆਓ। ਥੋੜਾ ਜਿਹਾ ਆਪਣੇ ਨਾਲ ਧੱਕਾ ਕਰਨਾ ਪੈਣਾ ਹੈ, ਫੋਰਸ ਯੋਰਸੈਲਫ।
मन इधर उधर भजेगा, बट फोर्स योरसेल्फ एंड ब्रिंग इट ऑन योर ब्रीदिंग। जे डीप ब्रीदिंग औखी लगती है, डोंट वरी, जस्ट ऑब्जर्व योरसेल्फ। अपने आप को ऑब्जर्व करो कि तुहाडी बॉडी अपने आप साह किवें लैंदी है। बस अपना ध्यान रखना है। थोड़ा फाइंड आउट करो अपने बारे, तुसी 1 मिनट विच किन्ने कुछ साह लैंदे हो। इट्स फन ऑनेस्टली। वाहिगुरू सानू हर साह दे उत्ते जिंदा रख रहा है। इट मस्ट मीन समथिंग, बी थैंकफुल फॉर दैट। ते जे एक दिन पूरा निकल गया तो तुहानू चेता नहीं आया, यूज योर स्मार्टफोन्स, यूज योर अलार्म्स। अज साडे सारिਆਂ कोल फोन्स ने। ਜਦੋਂ ਤੁਸੀਂ ਕੰਟੀਨਿਊਸਲੀ ਜਾਂ ਬਾਰ-ਬਾਰ ਆਪਣੀ ਬਰੀਥਿੰਗ ਤੇ ਫੋਕਸ ਲਿਆਉਂਦੇ ਹੋ ਤੇ ਆਪਣੇ ਆਪ ਨੂੰ ਰਿਮਾਈਂਡ ਕਰਾਉਂਦੇ ਹੋ ਕਿ ਇਹ ਤੂੰ ਆ, ਕਿ ਇਹ ਵਾਹਿਗੁਰੂ ਹੈ, ਇਦਾਂ ਕਰਨ ਨਾਲ ਤੁਸੀਂ ਵਾਹਿਗੁਰੂ ਦੇ ਗੁਣ ਗਾ ਰਹੇ ਹੋ। ਇਸੇ ਚੀਜ਼ ਨੂੰ ਗੁਰੂ ਸਾਹਿਬਾਨਾਂ ਨੇ ਕਿਹਾ ਆ ਕਿ ਵਾਹਿਗੁਰੂ ਦੇ ਗੁਣ ਗਾਣੇ। ਇਹ ਗੁਣ ਹੈ ਵਾਹਿਗੁਰੂ ਦਾ ਕਿ ਉਹ ਤੁਹਾਡੇ ਅੰਦਰ ਜਾ ਰਿਹਾ ਹੈ ਤੇ ਤੁਹਾਨੂੰ ਨਵਾਂ ਜੀਵਨ ਦੇ ਰਿਹਾ ਹੈ। ਤੁਹਾਡੇ ਹਰ ਸਾਹ ਦੇ ਵਿੱਚ ਆਕਸੀਜਨ ਦੇ ਮਿਲੀਅਨਸ ਐਂਡ ਮਿਲੀਅਨਸ ਆਫ ਮੋਲੀਕਿਊਲਸ ਤੁਹਾਡੇ ਬਲੱਡ ਸੈਲਸ ਤੱਕ ਪਹੁੰਚਦੇ ਨੇ। ਇੱਕ ਡਾਕਟਰ ਨੇ ਅਮਰੀਕਾ ਦੇ ਵਿੱਚ, ਉਹਨਾਂ ਦਾ ਨਾਮ ਹੈ ਡਾਕਟਰ ਜੋ ਡਿਸਪੈਂਜ਼ਾ। ਇਹਨਾਂ ਨੇ ਕੁਆਂਟਮ ਫਿਜ਼ਿਕਸ, ਨਿਊਰੋਸਾਇੰਸ, ਬ੍ਰੇਨ ਕੈਮਿਸਟਰੀ, ਬਾਇਓਲੋਜੀ ਐਂਡ ਜੈਨੇਟਿਕਸ ਦੀ ਫੀਲਡ ਵਿੱਚ ਕੰਮ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਮਨ ਤੱਕ ਕੋਈ ਵੀ ਗੱਲ ਪਹੁੰਚਾਉਣ ਵਾਸਤੇ, ਕਿ ਆਪਣੇ ਮਨ ਤੱਕ ਕੋਈ ਵੀ ਗੱਲ ਪਹੁੰਚਾਉਣ ਵਾਸਤੇ, ਆਪਣੇ ਸਬਕੌਂਸ਼ੀਅਸ ਮਾਈਂਡ ਤੱਕ ਸਾਨੂੰ ਅਪਰੋਕਸੀਮੇਟਲੀ 66 ਦਿਨਾਂ ਤੱਕ ਉਹ ਗੱਲ ਰੈਪੀਟੀਸ਼ਨ ਤੇ ਕਰਨੀ ਪੈਣੀ ਹੈ, ਜਾਂ ਉਹ ਕੰਮ ਰੈਪੀਟੀਸ਼ਨ ਤੇ ਕਰਨਾ ਪੈਣਾ ਹੈ। ਸੋ ਜੇ ਅਸੀਂ ਅਪਰੋਕਸੀਮੇਟਲੀ 100 ਕੁ ਦਿਨਾਂ ਤੱਕ ਆਪਣੇ ਮਾਈਂਡ ਨੂੰ ਕੰਟੀਨਿਊਸਲੀ ਰੋਟੀ ਖਾਂਦਿਆਂ, ਬਰਸ਼ ਕਰਦਿਆਂ, ਨਹਾਉਂਦਿਆਂ, ਵਾਕ ਕਰਦਿਆਂ, ਟਰੈਵਲ ਕਰਦਿਆਂ ਆਪਣੇ ਮਨ ਨੂੰ ਕੰਟੀਨਿਊਸਲੀ ਇਹ ਦੱਸੀ ਜਾਈਏ ਕਿ ਇਹ ਰੋਟੀ ਵਾਹਿਗੁਰੂ ਹੈ, ਹਵਾ ਵਾਹਿਗੁਰੂ ਹੈ। ਆਪਣੇ ਮਨ ਨੂੰ ਬਾਰ-ਬਾਰ ਦੱਸੀ ਜਾਈਏ ਕਿ ਇਹ ਤੂੰ ਹੈ ਵਾਹਿਗੁਰੂ, ਤੇ ਇਸ ਗੱਲ ਨੂੰ ਫੀਲ ਕਰੀਏ ਕਿ ਵਾਹਿਗੁਰੂ ਹੈ। ਐਂਡ ਜਦੋਂ ਸਾਹ ਲਈਏ ਫੀਲ ਕਰੀਏ ਤੇ ਬੋਲੀਏ ਵਾਹਿਗੁਰੂ ਤੂੰ। ਇਹ ਸਹੀ ਮਾਇਨੇ ਵਿੱਚ ਨਾਮ ਜਪਣਾ ਹੈ। ਇਹੀ ਫਰਕ ਹੈ, ਇਹ ਵਾਲਾ ਤੂੰ ਤੂੰ ਕਬੀਰ ਜੀ ਵਾਲਾ ਤੂੰ ਤੂੰ ਹੈ, ਬਟ ਨਾਰਮਲੀ ਅਸੀਂ ਸਾਰੇ ਹਰ ਹਟ ਵਾਲਾ ਤੂੰ ਤੂੰ ਜਪ ਰਹੇ ਹਾਂ, ਤਾਂ ਹੀ ਕਦੇ ਕੋਈ ਰਿਜ਼ਲਟ ਨਹੀਂ ਮਿਲਦਾ। ਜੇ ਮੈਂ ਅਗਰ ਤੁਹਾਨੂੰ ਦੱਸ ਦਿਆਂ ਕਿ ਮੈਡੀਟੇਸ਼ਨ ਕਰਦਿਆਂ ਮੈਂ ਕੀ ਐਕਸਪੀਰੀਅੰਸ ਕੀਤਾ ਹੈ, ਯੂ ਵੁਡਨਟ ਬਿਲੀਵ ਮੀ। ਤੁਹਾਨੂੰ ਯਕੀਨ ਨਹੀਂ ਆਉਣਾ ਮੇਰੀ ਗੱਲ ਦਾ। ਸੋ ਐਕਸਪੀਰੀਅੰਸ ਇਟ ਫॉर ਯੋਰਸੈਲਫ। ਅੰਗ 1139 ਦੇ ਵਿੱਚ ਗੁਰੂ ਜੀ ਕਹਿੰਦੇ ਨੇ, ਬਾਜ ਗੁਰੂ ਹੈ ਭਰਮ ਭੁਲਾਇਆ, ਨਿਕਟ ਨਾ ਜਾਣੈ ਬੋਲੇ ਕੂੜ। ਕਿ ਗੁਰੂ ਤੋਂ ਬਿਨਾਂ ਅਸੀਂ ਭਰਮਾਂ ਵਿੱਚ ਫਸੇ ਰਹਿੰਦੇ ਹਾਂ ਤੇ ਤੂੰ ਕਹਿ ਕੇ ਵੀ ਤੈਨੂੰ ਨਹੀਂ ਪਛਾਣਦੇ। ਨਿਕਟ ਨਾ ਜਾਣੈ ਬੋਲੇ ਕੂੜ, ਕਿ ਤੂੰ ਇੰਨਾ ਨੇੜੇ ਆ ਤੇ ਤੈਨੂੰ ਅਸੀਂ ਨਿਕਟ ਨਹੀਂ ਪਛਾਣਦੇ ਤੇ ਮੂੰਹ ਚੋਂ ਹਮੇਸ਼ਾ ਝੂਠ ਬੋਲਦੇ ਆ। ਗੁਰੂ ਜੀ ਦੱਸਦੇ ਨੇ ਕਿ ਏਕੋ ਗਿਆਨ ਧਿਆਨ ਤੁਨ ਬਾਣੀ, ਕਿ ਗੁਰੂ ਦੇ ਸ਼ਬਦਾਂ ਵਿੱਚ ਹੀ ਗਿਆਨ ਹੈ, ਗੁਰੂ ਦੇ ਸ਼ਬਦਾਂ ਵਿੱਚ ਹੀ ਧਿਆਨ ਹੈ, ਕਿ ਗੁਰੂ ਦੇ ਸ਼ਬਦਾਂ ਵਿੱਚ ਹੀ ਮੈਡੀਟੇਸ਼ਨ ਹੈ ਤੇ ਗੁਰੂ ਦੇ ਸ਼ਬਦਾਂ ਵਿੱਚ ਹੀ ਨੌਲੇਜ ਹੈ। ਜਾਣੋ ਜੋਤ ਨ ਪੁੱਛੋ ਜਾਤੀ, ਅੱਗੇ ਜਾਤ ਨਾ ਹੈ। ਕਿ ਇਹ ਜਾਣੋ ਕਿ ਪਰਮਾਤਮਾ ਹਰ ਕਿਸੇ ਦੇ ਵਿੱਚ ਹੈ ਤੇ ਜਾਤ ਪਾਤ ਵਿੱਚ ਨਾ ਫਸੋ। ਅੱਗੇ ਜਾਤ ਨਾ ਹੈ। ਜਦੋਂ ਇਹ ਦੁਨੀਆ ਛੱਡ ਦੇਣੀ ਹੈ, ਅੱਗੇ ਜਾ ਕੇ ਕੋਈ ਵੀ ਕਾਸਟ ਸਿਸਟਮ ਨਹੀਂ ਹੈਗਾ। ਨੋ ਯੋਰਸੈਲਫ, ਫਾਈਂਡ ਆਊਟ ਹੂ ਯੂ ਆਰ। ਆਪਣੀ ਆਤਮਾ ਨਾਲ ਕਨੈਕਸ਼ਨ ਬਣਾਓ, ਕਿਉਂਕਿ ਗੁਰੂ ਜੀ ਕਹਿੰਦੇ ਨੇ ਕਿ ਆਪ ਪਛਾਣੋ ਪ੍ਰੀਤਮ ਮਿਲੇ। ਪੁੱਠਾ ਸ਼ਹਿਬਰ ਲਾਏ, ਕਿ ਆਪਣੇ ਇਨਰ ਸੈਲਫ ਨਾਲ ਕਨੈਕਟ ਹੋਵੋ ਤੇ ਆਪਣੇ ਆਪ ਨੂੰ ਪਹਿਚਾਨੋ। ਪ੍ਰੀਤਮ ਮਿਲੇ, ਪਰਮਾਤਮਾ ਉੱਥੇ ਮਿਲੇਗਾ। ਪਰਮਾਤਮਾ ਆਪਣੇ ਅੰਦਰ ਮਿਲੇਗਾ। ਜੇ ਆਪਣੇ ਇਨਰ ਸੈਲਫ ਨਾਲ ਕਨੈਕਟ ਹੋਵੋਗੇ, ਆਪਣਾ ਇਨਰ ਹੀ ਪਰਮਾਤਮਾ ਹੈ। ਤੇ ਪੁੱਠਾ ਸ਼ਹਿਬਰ ਲਾਏ, ਇਦਾਂ ਉਹਦੀ ਰਹਿਮਤ ਤੇ ਛੱਪੜ ਫਾੜ ਕੇ ਮਿਲੇਗੀ। ਗੁਰੂ ਜੀ ਦੱਸਦੇ ਨੇ, ਜੇ 100 ਵਰਿਆਂ ਜੀਵਨ ਖਾਣ, ਕਿ ਜੇ ਅਸੀਂ 100 ਸਾਲ ਜੀਂਦੇ ਰਹੀਏ ਤੇ ਖਾਂਦੇ ਰਹੀਏ, ਖਸਮ ਪਛਾਣੈ 100 ਦਿਨ ਪ੍ਰਵਾਨ। ਭਾਵੇਂ ਅਸੀਂ 100 ਸਾਲ ਜੀ ਲਈਏ ਤੇ 100 ਸਾਲ ਖਾ ਲਈਏ, ਪਰ ਜਿਹੜੇ ਦਿਨ ਅਸੀਂ ਵਾਹਿਗੁਰੂ ਨੂੰ ਯਾਦ ਕਰ ਲਿਆ, ਗੁਰੂ ਦੀ ਗੱਲ ਮੰਨ ਕੇ ਐਕਚੁਅਲ ਵਿੱਚ ਆਪਣੇ ਮਨ ਨੂੰ ਦੱਸ ਦਿੱਤਾ ਕਿ ਹਰ ਜਗ੍ਹਾ ਵਾਹਿਗੁਰੂ ਹੈ, ਰੋਟੀ ਵਾਹਿਗੁਰੂ ਹੈ, ਪਾਣੀ ਵਾਹਿਗੁਰੂ ਹੈ, ਆਪਣੇ ਮਨ ਨੂੰ ਰੈਪੀਟੀਸ਼ਨ ਤੇ ਦੱਸਣਾ ਸ਼ੁਰੂ ਕੀਤਾ, ਉਹ ਦਿਨ ਪ੍ਰਵਾਨ ਹੈ। ਸੋ ਮੇਕ ਦੈਟ ਡੇ ਟੂਡੇ ਆਫਟਰ ਵਾਚਿੰਗ ਦਿਸ ਵੀਡੀਓ। ਇੱਕ ਹੋਰ ਗੱਲ, somewhere in middle of this video I said ਕਿ ਵਾਹਿਗੁਰੂ ਦਾ ਨਾਮ
ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਨਹੀਂ ਆਇਆ। ਅੰਗ 1402 ਦੇ ਵਿੱਚ ਭੱਟ ਗਿਆਨੰਦ ਜੀ ਗੁਰੂ ਰਾਮਦਾਸ ਜੀ ਦੀ ਕੰਪਨੀ ਨੂੰ ਅਬਜ਼ਰਵ ਕਰਨ ਤੋਂ ਬਾਅਦ ਕਹਿੰਦੇ ਨੇ, ਸ਼੍ਰੀ ਗੁਰੂ ਸਾਹਿਬ ਸਭ ਉਪਰ ਮਨ ਵਚ ਕ੍ਰਮ ਸੇਵੀਏ ਸੱਚਾ, ਕਿ ਗੁਰੂ ਹੀ ਪਰਮਾਤਮਾ ਹੈ ਸਾਡੇ ਸਾਰਿਆਂ ਦਾ। ਸੋ ਐਸੇ ਗੁਰੂ ਦੀ ਸੇਵਾ ਕਰਨੀ ਹੈ ਅਸੀਂ ਸ਼ਬਦਾਂ ਵਿੱਚ, ਕਰਮਾਂ ਵਿੱਚ ਤੇ ਸੋਚਾਂ ਵਿੱਚ। ਵਾਹਿਗੁਰੂ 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 ਵਾਹ ਜੀਓ। ਵਾਹ ਗੁਰੂ ਮਤਲਬ ਕਿਆ ਗੁਰੂ ਹੈ। ਭੱਟ ਗਿਆਨੰਦ ਜੀ ਗੁਰੂ ਰਾਮਦਾਸ ਜੀ ਨੂੰ ਵੇਖ ਕੇ ਕਹਿੰਦੇ ਨੇ ਕਿ ਵਾਹ ਗੁਰੂ ਕਿਆ ਗੁਰੂ ਹੈ, ਕਿਆ ਤੇਰੀ ਟੀਚਿੰਗਸ ਨੇ। ਤੇ ਉਹ ਇਹ ਵੀ ਕਹਿੰਦੇ ਨੇ ਕਿ ਗੁਰੂ ਹੀ ਪਰਮਾਤਮਾ ਹੈ। ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਦੱਸਿਆ ਹੈ ਕਿ ਵਾਹਿਗੁਰੂ ਗੁਰੂ ਮੰਤਰ ਹੈ, ਜਪ ਹਉਮੈ ਖੋਏ। ਗੁਰੂ ਅਮਰਦਾਸ ਜੀ ਅੰਗ 1276 ਵਿੱਚ 1276 ਵਿੱਚ ਦੱਸਦੇ ਨੇ ਕਿ ਵਾਹ ਵਾਹ ਬਾਣੀ ਸਤ ਹੈ, ਗੁਰਮੁਖ ਬੂਝੇ ਕੋਈ। ਕਿ ਗੁਰੂ ਦੇ ਸ਼ਬਦ, ਗੁਰੂ ਦੀ ਬਾਣੀ ਕਿੰਨੀ ਮਹਾਨ ਹੈ ਕਿ ਵਾਹ ਕਹਿਣ ਜੋਗੇ। ਗੁਰਮੁਖ ਬੂਝੇ ਕੋਈ, ਕਿ ਬਸ ਇਹ ਗੁਰਮੁਖੀ ਕੋਈ ਸਮਝ ਸਕਦਾ ਹੈ। ਵਾਹ ਵਾਹ ਕਰ ਪ੍ਰਭ ਸਲਾਹੀਏ, ਤਿਸ ਜੇਵੜ ਅਵਰ ਨਾ ਕੋਈ। ਕਿ ਵਾਹ ਵਾਹ ਕਰਕੇ ਵਾਹਿਗੁਰੂ ਉਸ ਪਰਮਾਤਮਾ ਨੂੰ ਯਾਦ ਕਰੀਏ ਤੇ ਉਹਦੇ ਵਰਗਾ ਹੋਰ ਕੋਈ ਨਹੀਂ। ਜਦੋਂ ਅਸੀਂ ਸਾਹ ਲੈਂਦੇ ਹਾਂ, the moment you breathe in, just say ਵਾਹ। ਕਿ ਵਾਹਿਗੁਰੂ ਦਾ ਇਹ ਕਿਵੇਂ ਦਾ ਮੈਜਿਕ ਹੈ, ਤੁਹਾਨੂੰ ਜਿੰਦਾ ਰੱਖ ਰਿਹਾ ਹੈ, ਵਾਹ ਕਹਿਣ ਜੋਗੇ। ਸੋ ਵਾਹਿਗੁਰੂ ਹੀ ਗੁਰੂ ਮੰਤਰ ਹੈ ਤੇ ਇਹ ਮੰਤਰ ਸਿਰਫ ਵਾਹਿਗੁਰੂ ਵਾਹਿਗੁਰੂ ਬੋਲ ਕੇ ਨਹੀਂ ਮਿਲਦਾ। ਇਸ ਮੰਤਰ ਨੂੰ ਹਾਸਿਲ ਕਰਨ ਵਾਸਤੇ ਆਪਣੇ ਆਪ ਨੂੰ ਆਬਜ਼ਰਵ ਕਰਨਾ ਪੈਣਾ ਹੈ ਮੈਡੀਟੇਸ਼ਨ ਦੇ ਥਰੂ। ਆਪਣੀਆਂ ਕਮੀਆਂ ਤੇ ਇਨਸਿਕਿਉਰਿਟੀਜ਼ ਪਤਾ ਕਰਨੀਆਂ ਪੈਣੀਆਂ ਨੇ। ਇੱਕ ਵਾਰ ਆਪਣੀਆਂ ਕਮੀਆਂ ਪਤਾ ਲੱਗ ਗਈਆਂ, ਦੈਨ ਟੈਲ ਯੂਰ ਗੁਰੂ ਕਿ ਤੁਹਾਡੇ ਵਿੱਚ ਕ੍ਰੋਧ ਬੜਾ ਹੈ, ਤੁਹਾਡੇ ਵਿੱਚ ਲਸਟ ਬੜੀ ਹੈ, ਤੁਹਾਨੂੰ ਗਰੀਡ ਬਹੁਤ ਹੈ। ਜਿਹੜੇ ਵੀ ਤੁਹਾਡੇ ਐਬ ਨੇ, ਲੈਟ ਯੂਰ ਗੁਰੂ ਨੂੰ, ਤੇ ਉਹ ਸਾਰੇ ਰੋਗ ਤੁਹਾਡੇ ਆਪ ਕੱਢੇਗਾ। ਜਿਹੜਾ ਐਕਚੁਅਲ ਵਿੱਚ ਸਿੱਖਣਾ ਚਾਹੁੰਦਾ ਹੈ ਤੇ ਆਪਣੇ ਮਨ ਨੂੰ ਬਾਰ-ਬਾਰ ਗਾਈਡ ਕਰਦਾ ਹੈ, ਐਸੇ ਬੰਦੇ ਨੂੰ ਵਾਹਿਗੁਰੂ ਸਪੈਸ਼ਲ ਪ੍ਰਿਵਿਲੇਜਸ ਦਿੰਦਾ ਹੈ। ਇਸ ਵੀਡੀਓ ਦਾ ਟਾਈਟਲ ਇਹ ਹੈ ਕਿ ਦਿਸ ਵੀਡੀਓ ਇਜ਼ ਫॉर ਬਿਗਨਰਸ। ਇਸ ਇਕੱਲੀ ਵੀਡੀਓ ਵਿੱਚ ਸਿਮਰਨ ਮੈਡੀਟੇਸ਼ਨ ਬਾਰੇ ਸਾਰਾ ਕੁਝ ਨਹੀਂ ਦੱਸਿਆ ਜਾ ਸਕਦਾ। ਸੋ ਆਈ ਵਿਲ ਬੀ ਮੇਕਿੰਗ ਮੋਰ ਵੀਡੀਓਜ਼ ਗੋ ਇਨ ਮੋਰ ਡਿਟੇਲਸ ਕਿ ਆਪਣੇ ਆਪ ਨੂੰ ਆਬਜ਼ਰਵ ਕਿਵੇਂ ਕਰਨਾ ਹੈ। ਕਿ ਉਹ ਜਿਹੜੇ ਬਲੀਫ ਸਿਸਟਮ ਦੀ ਗੱਲ ਕੀਤੀ ਸੀ ਵੀਡੀਓ ਦੀ ਸਟਾਰਟਿੰਗ ਵਿੱਚ, ਉਹ ਬਲੀਫ ਸਿਸਟਮ ਖਤਮ ਕਿੱਦਾਂ ਕਰਨਾ, ਆਪਣਾ ਫੋਕਸ ਕਿਵੇਂ ਵਧਾਉਣਾ ਹੈ, ਚਿੰਤਾ ਨੂੰ ਛੱਡ ਕੇ ਪ੍ਰੈਜ਼ੈਂਟ ਮੂਮੈਂਟ ਵਿੱਚ ਕਿਵੇਂ ਆਉਣਾ ਹੈ। ਵਨ ਮੋਰ ਥਿੰਗ, ਮੇਰੀ ਪਿਛਲੀ ਵੀਡੀਓਜ਼ ਵਿੱਚ ਕੁਝ ਲੋਕ ਮੇਰੀ ਗੱਲ ਨਹੀਂ ਸਮਝ ਸਕੇ, ਐਂਡ ਜੇ ਤੁਸੀਂ ਮੇਰੇ ਨਾਲ ਹੁਣ ਤੱਕ ਕਨੈਕਟਡ ਹੋ, ਆਈ ਵਾਂਟ ਟੂ ਟੈਲ ਯੂ ਅਗੇਨ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਜੋ ਉਹ ਵੀਡੀਓ ਵਿੱਚ ਕਿਹਾ ਸੀ ਉਹ ਇਹ ਹੈ ਕਿ ਸਾਡਾ ਫੋਕਸ ਸਾਡੇ ਲੀਡਰਸ ਦੁਆਰਾ ਸਿਰਫ ਸਾਡੀ ਪੱਗ ਉੱਤੇ ਲੈ ਕੇ ਆਇਆ ਜਾਂਦਾ ਹੈ। ਮੈਂ ਕਿਤੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਵਾਲ ਕਟਾਓ। ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਵਿੱਚ ਸਾਨੂੰ ਕੰਟੈਂਟਮੈਂਟ, ਸੰਤੁਸ਼ਟੀ, ਸਬਰ, ਪੇਸ਼ੈਂਸ, ਥੈਂਕਫੁਲਨੈਸ, ਸ਼ੁਕਰਗੁਜ਼ਾਰ ਹੋਣਾ ਸਿਖਾਇਆ ਹੈ। ਤੇ ਸਾਡੇ ਲੀਡਰਸ ਸਾਨੂੰ ਕਿਸੇ ਹੋਰ ਪਾਸੇ ਹੀ ਲੈ ਕੇ ਜਾ ਰਹੇ ਨੇ। ਗੁਰੂ ਜੀ ਕਹਿੰਦੇ ਨੇ ਕਿ ਕਿਆ ਖੇਲ ਵੱਡ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ, ਆਪੇ ਜਲ ਆਪੇ ਥਲ ਥਮਨ, ਆਪੇ ਕੀਆ ਕਟ ਕਟ ਬਾਸਾ। ਵਾਹਿਗੁਰੂ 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 ਵਾਹ ਜੀਓ। ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਹੈ ਨਿਕਟੇ ਅਰ ਭੇਦ ਨਾ ਪਾਇਆ, ਬਿਨ ਸਤਗੁਰ ਸਭ ਮੋਹ ਮਾਇਆ। Thank you for watching this video. Please like and subscribe to my channel. We'll see you in next one.